मेरा ख्याल है बत्ती चली गई अब हम घर कैसे जाएंगे घर हम साइकिल से जाएंगे मुझे तो बहुत डर लग रहा है मुझे तो बहुत डर लग रहा है डरंदी की दौड़ है ऐसी कड़ा कोई शरीफ लोग भाई डर किस बात का मैं हूं ना साथ आप ही का तो डर है मेरे से क्यों डर लग रहा है आप इस लिफ्ट में अकेले जो हैं मैं कब अकेला हूं मेरे साथ एक खूब रू एक नौजवान एक लड़की है मुझे बहुत डर लग रहा है ये क्या कर रहे हैं आप मैं बटन लपटने बटन उस तरफ होते ओह अंधेरे की पता नहीं देखिए आप एक ही जगह पर खड़े रहिए आपके हिलने से मुझे लगता है जैसे आप मेरी तरफ बढ़ रहे हैं और मुझे आपको देखकर यूं लग रहा है जैसे आप मेरी तरफ दौड़ती चली आ रही हैं आप दीवारों को फलांगती ट्रेनों के आगे से भागती दौड़ती मुझे आवाजें देती हुई शोर मचाती हुई मेरी तरफ भागी चली आ रही मुझे भला क्या जरूरत है आपके पीछे आने की लड़कियां लड़कों के पीछे आया ही करती हैं मुझे बहुत डर लग रहा है अगर आपको डर लग रहा है तो आप मेरा बाजू पकड़ें ऐसी क्या खास बात है आपके बाजू में ये वो बाजू है जो न्यू खान रोक सकता है वो कैसे ऐसे ऐसे वो मैं तो अपना फोन भी ऑफिस में भूल आई हूँ आपके पास मोबाइल है मोबाइल हाँ। वो मोबाइल किधर गया कहाँ गया और मेरे घर उठ ही रह गया कि थोक खरीदना ਹੈ ਤੂੰ ਬਾਂਦਰ ਦਾ ਪੁੱਤਰ ਹੀ ਨੱਕ ਤੇਰਾ ਮੇਰੇ ਤੇ ਚਲਾ ਗਿਆ
ਪਰਸੋਂ ਥਾਣੇ ਜਾ ਕਹਿੰਦਾ ਇਹ ਤੇ ਹਰਨੀਆ ਦਾ ਆਪਰੇਸ਼ਨ ਹੁੰਦਾ। ਐਸਾ ਦੇਸ਼ ਬਾਬਾ ਉਮਰ ਹਸਪਤਾਲ ਜਾ ਕੇ ਅੰਦਰ ਵੜ ਕੇ ਕਹਿੰਦਾ ਭਾਈ ਜੀ ਇੱਕ ਪਲੇਟ ਬਰਿਆਨੀ ਦੇ ਦੇਣਾ। ਉਮਰ ਹਸਪਤਾਲ ਕਾਹਦੀ ਬਰਿਆਨੀ ਹੋਏ, ਪੈਣਕ ਲੱਭ ਕੇ ਲਿਆ ਮੇਰੀ ਉੱਤੇ। ਅੱਗੋ ਗੱਲਾਂ ਕਰਨ ਚੱਲਿਆ ਡਾਕਟਰ ਕੋਲ, ਹਾਲੇ ਟਾਈਮ ਨੀ ਹੋਇਆ, ਐਨਕ ਲਿਆ ਮੇਰੀ ਉੱਤੇ ਨਹੀਂ ਹੋਇਆ। ਅੱਗੇ ਕੀ ਫਲੂਦਾ ਬਣਾਉਣ ਦੀ ਤਰਕੀਬ ਹੈ? 1937 ਮੈਂ ਜਾਮਾ ਜਵਾਨ
था मेरा एक लड़की के साथ चक्कर चल गया, नाम था उसका मिस्टर सोदा। बस निकल जाओ, निकल जाओ, निकल जाओ, नाम का भी पता लग गया, निकल जाना। फिर मजा आ गया, आ गया मजा। चलो यार, बहुत शरीफ आदमी तू पुत्र है, पुत्र बेटक के हाले अगे मजे वाली बेटक के वे। चल सुना यार बड़ा ऐज करके। एक दिन मैं घर में कल्ला था। अच्छा, घर में कल्ला था, कल्ले बंदे के जेन में शैतान तो आ ही जाता। जेडियां गल्ला दा मेनू भी पता ना, ओना दस अगे गल सुना। बस मेरे जेल में शैतान ने ठक ठक की, सामने वो रहती थी लड़की। अच्छा, मैंने उसको इशारा किया, मैंने कहा आ जाओ, वो आ गई। अच्छा, अब पुत्र घर में मैं कल्ला और कुड़ी कल्ली। अच्छा, हाले मैं कुंडी लाई, हाथी फड़े ने कुड़ी दे तो बाबा आ गया। पिछे कुड़ी लुकाने की जगह होंगी आदम वो इतनी तेज खुशबू क्यों लगाई हुई है? ओए तुम्हें कहने लगी है? हाय कुड़िया का ओ तू क्यों इधर पाज पाज आंदे? तुमने कहा नहीं लाई है? तू जा डॉक्टर को। आधी गल तेरे सुनाई, आधी डॉक्टर को सुनावा के हम मजे ना है। पूरी गल सुन मेरी, मैं सुना फड़ा सुना। तो ओ कुड़ी पर्दे दे पीछे पर्दे पीछे वेख ला यार, हुंदी के जगह हुंदी है। ठीक है, मैं बाबा बाहर कढ़िया। अच्छा, हाले मैं पर्दे दे पीछे कुड़ी कढ़ के बाहर ले आंदी है। अच्छा, हाले ओने गल ही कीती है, बाबा फिर आके कहंदा कुंडी किन्ने लाई ओए? सारे बाबे इहो जे नैश होंदे ने। मैं कहंदा तेनू दस की दसा, मैं कहंदा कुंडी किन्ने लाई ओए? अच्छा, बस पुत्र ओए, उदो फ्रिजां ते हुंदियां कोई नहीं सन। एक वड्डा जिहा हमाम पिया ही पानी वाला, मैं उहदे पिछे ही कुड़ी लुकाती। वैसे ये फ्रिजां पिछे भी कुड़ी लुकाउण दी जगह हुंदी, आदम हवा। मैनूं सही दस वा के आसमान ने आ के तैनूं पता लग गए। बहुत तेज बाबा ए, ये किधरे तेज ही सी जान दिया कि नक वजाओ के रड़ी। अरे बोल, ओ तू लगाई है के तेज को? मुझे क्या पता था, मेरे लिए लगाई थी, मिठी बाबा भी सुमर ने। तुम ये बताओ ना, तुमने तो काटा करने कोई भी नहीं, ये बाबा कहाँ से है? और मुझे नहीं था पता बाबा उतर ही है। मैं देख लेती हूँ घर में और कोई नहीं है। अब भी पता चल जाता है। मैं कह रहा हूँ नहीं है कोई नहीं है। ठीक है, घर में तो कोई नहीं है, लेकिन अब मैं जा रही हूँ। क्यों? मैंने घर जाकर आंटी की पता नहीं। आंटी तेरे सिर से मार देनी। रुखसाना बाथरूम में थी, बाहर आएगी, मुझे घर नहीं देखेगी तो सीधा इधर चली आएगी। वो बाथरूम से बाहर आएगी, पहले हाथ धोएगी, तुम्हें नहीं देखेगी, बैठो उधर। तुम्हें नहीं पता ना, मैंने उसे बताया हुआ ना कि मैं तुमसे वो करती हूँ। उसे क्यों बताया है? तो क्या हुआ, उसने भी तो मुझे बताया हुआ है कि वो मोबाइल वाले से वो करती है। ये सारे हैं ना, वो ही रखे होगा ना वो। चलो उधर बैठो। अरे रुक जा, तेरी सीटी है इधर, सोफे तले ही बैठ जा। जी पजामा तेरा पूरा नहीं, चैनल तू केड़ा याद कीता? ਉਹ ਤੀਜਾ ਕਰੇ।
ਬੜਾ ਵੱਡਾ ਚੱਕਰ ਹੈ ਤੂੰ ਸਾਈ ਲੋਗੇ ਉਸ ਚੱਕਰ ਤੇ ਨਾ ਭਾਵੇਂ ਤੂੰ ਚਲੋ ਠੀਕ ਆਇਆ ਕਿਤੇ ਦੱਸ ਐਨਾ ਮੇਰੀ ਮਿਹਨਤ ਮਿਹਨਤੀ ਦਿੱਤੀ ਹੈ ਅੱਛਾ ਉਹ ਕਹਿੰਦੇ ਨੇ 300 ਰੁਪਏ ਤੁਸੀਂ ਰੱਖ ਲਓ ਅੱਛਾ ਤੇ 200 ਰੁਪਏ ਸਾਨੂੰ ਵਾਪਸ ਕਰ ਦਿਓ ਇਹ ਮੇਰੇ ਕੋ ਪਾਣੀ ਹੈਗਾ ਉਹ ਯਾਰ ਤੂੰ ਪੁੱਛਦੇ ਮੈਂ ਦਾਣਾ ਰਹਿ ਗਈ ਹੋਈ ਇਹ ਤੂੰ ਅੱਜ ਨਾ ਵੀ ਪਾਣ ਲੈ ਕੇ ਕੱਲ ਹੀ ਆ ਰਹੀ ਹੈ ਚੱਲ ਮੇਰਾ ਵੀ ਚਲੋ ਕੱਲ ਵੀ ਨਹੀਂ ਆਵਾਂਗੇ ਦੋਨੇ ਤਾਂ ਵੀ ਥਾਲਾ ਦੇ ਠੀਕ ਹੈ ਤਾਂ ਆਪੀ ਪਾਣੇ ਪੈਨਾ ਮਾਰੀ ਮੈਂ ਤੂੰ ਦੱਸ ਇਹ ਚੱਲਦਾ ਹੁਣ ਤੂੰ ਨਾ ਮਾਰੀ ਤੂੰ ਮੇਰਾ ਤੂੰ ਤੇ ਆਦਤ ਪਈ ਹੋਈ ਹੈ ਅਦਰ ਬਾਰੋ ਓਏ ਤੂੰ ਇੱਕ ਤੂੰ ਤੂੰ ਦੀ ਵੀ ਮਸ਼ਹੂਰ ਹੈ ਜਿਹੜਾ ਤੂੰ ਤੂੰ ਆਇਆ ਸੀ ਇਤਨੀ ਤੇਜ਼ ਮਸ਼ਹੂਰ ਆਇਆ ਹੈ ਗਲਤੀ ਹੋ ਗਈ ਮਾਫ ਕਰ ਦੋ ਮਾਫ ਕਰ ਦੋ ਬੈਠ ਜਾ ਮਹੱਲੇ ਚੋਂ ਮੈਨੂੰ ਕੋਈ ਸਾਈਕਲ ਨਹੀਂ ਦੇਂਦਾ ਅੱਜ ਸਾਰੇ ਹੀ ਇੱਧਰ ਆਉਣ ਡਏ ਮੇਰੀ ਜੋ ਹੋਣੀ ਵਾਲੀ ਹੈ ਮੰਗਣੀ ਉਸਕਾ ਮੈਂ ਕਿਆ ਕਰੂੰਗਾ ਕਿਆ ਜੀ ਮੈਂ
ਨਹੀਂ ਪੀਣਾ ਇਸ ਗਲਾਸ ਵਿੱਚ। ਦੇਖ ਲੈਣਾ ਮੈਂ ਅੰਦਰ ਜਾਣਾ, ਤੁਸੀਂ ਇਹਦੇ ਚ ਪੀ ਲੈਣਾ, ਮੈਂ ਨਹੀਂ ਲਿਆਣਾ ਜਾ ਕੇ। ਕੀ ਹੋ ਗਿਆ ਇਸ ਮੁੰਡੇ ਨੂੰ, ਪਤਾ ਨਹੀਂ ਕੀ ਸੋਚਣ ਦੀ ਹੈ। ਸਾਰਾ ਮਾਮਾ ਦਰਸਾਉਂਦੇ ਆ ਕਿਉਂ ਕਰਡਿਆ।
बड़े लाड प्यार कुत्तियां दी एक जोड़ी ਕੁੱਤਾ ਆਂਡਿਆ ਸੀ ਕੁੱਤਾ ਇਹਨੂੰ ਵੇਖ ਕੇ ਦੌੜ ਲਾ ਗਿਆ
ਇਹਨੇ ਉਹਦੇ ਮਗਰ ਦੌੜ ਲਾ ਦਿੱਤੀ। 3 ਘੰਟੇ ਬਾਅਦ ਕੁੱਤੇ ਨੂੰ ਫੜ ਕੇ ਕਹਿੰਦਾ, ਚਾਚਾ ਲੜਾਈ ਤੇਰੀ ਅੱਬੇ ਨਾਲੇ ਸਾਨੂੰ ਤੇ ਮਿਲਿਆ ਕਰੀ। ਇਹ ਬਾਬਾ ਇੱਕ ਵਾਰੀ ਜਹਾਜ਼ ਤੇ ਬੈਠਾ, ਜਹਾਜ਼ ਏਅਰਪੋਰਟ ਆਇਆ, ਡਗਡਗ ਕਰਨ ਲੱਗ ਪਿਆ, ਜਾਨ ਡੋਲਣ ਲੱਗ ਪਿਆ। ਭੱਜ ਕੇ ਪਾਇਲਟ ਨੂੰ ਜਾ ਕੇ ਕਹਿੰਦਾ, ਭਾਈ ਜੀ ਚੈੱਕ ਕਰੋ ਕਿਸੇ ਦੀ ਧੋਤੀ ਕਿਸੇ ਦੇ ਚੈਨ 'ਚ ਫਸ ਗਈ। ਇਹ ਕਹਿੰਦੇ ਜਹਾਜ਼ 'ਚ ਬੈਠਿਆ ਨੂੰ ਨਾਲਾ ਬੰਦਾ ਕਹਿੰਦਾ ਟੀ ਵੀ ਲਾ ਕੇ, ਕਹਿੰਦਾ ਅੱਛਾ ਭਾਈ ਜੀ ਬਟਨ ਦਬਾਉਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਕੁੜੀ ਆ ਗਈ ਏਅਰ ਹੋਸਟਸ, ਕਹਿੰਦੀ ਜੀ ਜਨਾਬ। ਇਹ ਕਹਿੰਦਾ ਓਏ ਗਲਤ ਬਟਨ ਦਬਾ ਤਾ, ਟੀ ਵੀ ਪਾੜ ਗਿਆ, ਵਿੱਚੋਂ ਕੁੜੀ ਨਿਕਲ ਆਈ। ਆਪ ਬਕਵਾਸ ਕਰੋ, ਆਪ ਜਹਾਜ਼ 'ਚ ਬੈਠਾ ਏਅਰ ਹੋਸਟਸ ਆ ਕੇ ਕੁਝ ਚਾਹੀਏ, ਟਿਕਟ ਕੱਟ ਕੇ ਕਹਿੰਦਾ ਬਕਾਇਆ ਰਹਿ ਗਿਆ। ਮੈਨੂੰ ਪਤਾ ਨਹੀਂ ਕੀ ਹੋ ਗਿਆ, ਲਹਿਰ ਕਰੇ
ਕੋਈ ਹਾਦਸਾ ਹੀ ਨਾ ਹੋ ਗਿਆ ਹੋਵੇ। ਮੇਰਾ ਖਿਆਲ ਤਾਂ ਪੁਲਿਸ ਸਟੇਸ਼ਨ ਫੋਨ ਕਰਕੇ ਰਿਪੋਰਟ ਤੇ ਲਿਖਾਵਾਂ। ਹੈਲੋ ਹੈਲੋ ਜੀ, ਕੌਣ? ਐਸਐਚਓ ਸ਼ਾਮ ਆਫ ਦੀ ਲਾਈਨ ਜੀ, ਕਹਿਜੀਏ। ਫੋਨ ਤਾਂ ਤੋ ਦੇਖਣਾ ਮੁਸ਼ਕਿਲ ਹੈ ਜੀ, ਮੇਰੇ ਸ਼ੋਹਰ ਗੁੰਮ ਹੋ ਗਏ ਹੈ। ਆਪ ਨੇ ਲੱਗੇ ਨਾ ਦੇ ਦੇਗਾਂ ਪਕਾਉਣ ਵਾਲਿਆ।
ਉਹ ਤੂੰ ਕਿੱਧਰ ਆਇਆ ਦਾਦੀ ਦੇ ਚਲੀਸ ਵਿੱਚ ਤੇ ਖੁਸਰੇ ਨਚਾਉਣ ਵਾਲੇ ਆ ਇਹ ਗੁੰਡੇਣਾ ਨਹੀਂ ਪੱਲੇ ਹੋਏ ਵੀ ਗੱਲ جس طرح کوئی موٹر سائیکل گم ہو تو رپورٹ لکھائی جاتی ہے کہ جو موٹر سائیکل گم ہوئی وہ میری تھی
चीजें ठीक वाला चक्कर है तो फिर मैं रिपोर्ट मैनेजर लिखवानी। इस तरह तो हम आपको भी शामिल कर लेंगे तफ्तीश में कि आपने खुद अपने शौहर को इधर किया है। की कह रहे हो? आप कहेंगे जो गुम हुए वो मेरे शौहर थे। जी जो गुम हुए वो मेरे शौहर थे। जो आपके सामने वो कौन है? किथे? चलो छोड़ो रहने दे, छोड़ बात फिर तक गलत आई रहने दे। मैं तो ये अपने पूछने वाला था आपसे कि इन दिनों कोई झगड़ा आपका उनके साथ? जी झगड़ा ऐसे है भी मामूली जी गल तो। भाई कौन झगड़ा हुआ था? झगड़ा हुआ था ओ झगड़ा तो बस छोड़ दे फिर। वो अब तो छोड़ गए और जो छोड़ गया उसे भूल जा, जो मिल गया उसे याद रख। हाँ है क्या हो क्या मनहूस गला कर रहे हो? आपने मुझे कहा मनहूस? जी ठीक कहा आपने, ठीक कहा आपने मनहूस मुझे। मैं तो हूँ ही मनहूस, हूँ ही मनहूस, मैं तो हूँ ही मनहूस। मैं तो जिस दिन पैदा हुआ सा साढ़े घर का मीटर कटा गया। सही कहा आपने, मैं तो हूँ ही मनहूस। अगले दिन खुसरे नचना है, खुसरे बड़े नचे, खुसरे कहते असं 500 रुपया लेना मुंडा, 500 लेना, 500 लेना। अब मेरा खुसरा नूं कहता 500 मैनू फड़ा तुसीं मुंडा ही लाइओ। बड़ा दुखी हूं मैं, 3 साल तो मेरी बीवी लड़के गई है। होया की सी? बस इसी तरह डाटा था उसने मुझे और मैं गुस्सा कर दिया। 3 साल हो गए ने, हुन तो मैं इस इंतजार चा कि किसी का शौहर किसी ने बीवी को छोड़ दे। मेरा मतलब छोड़ो परा, किसी को हमारे दुख दर्द से क्या, हम तो ठहरे पुलिस वाले। पुलिस वाले जैसे इंसान ही नहीं होते, इनके सीने में दिल ही नहीं होता। आज तक किसी ने हमारे अंदर झांक कर देखा ही नहीं कि अंदर कौन कौन बैठा है। लिबर्टी चौक च ड्यूटी लगती है तो कभी कभी सर्दी लगती है, कभी गर्मी लगती है। कितनी कितनी खूबसूरत औरतें कितने कितने बदसूरत मर्दों के साथ घूम रही होती हैं और हम चौक में सीढ़ियां बजाते रह लेते हैं। फोटो स्टेडियम में ड्यूटी लगती है तो हर मर्द पूरा, हर औरत अच्छी लगती है। ऐसा क्यों होता है नादिया? ऐसा क्यों होता है नादिया मेरे साथ? ऐसा क्यों होता है नादिया? बताओ मुझे नादिया, टेल मी नादिया, बताओ मुझे क्यों होता है ऐसा, क्यों होता है? जी तुसी की कह रहे हो, किस काम आए और की कर रहे हो? इस काम आया था वो मेरी ड्यूटी है, जो कर रहा हूँ मेरी मजबूरी है। जी मैं तो तुम बस यही दसना चाह रही सा कि लिबर्टी दे विच मेरे मियां दा ऑफिस है और सुबह काम ते गए ने, उस तो बाद घर नहीं आए। जी गुम हो गए ने, तुम्हारी ड्यूटी है उन्हें तलाश करना। आप कह रही है? जी नादिया तुमने कहा उसको ढूंढ के लाओ। मैं तुम्हारी खातिर कुछ भी कर सकता हूँ, मैं उसको ढूंढ के लाऊंगा। अगर तुमने कहा तो मैं उसको ढूंढ के लाऊंगा, मैं तुम्हारे शानवास को ढूंढ के लाऊंगा। जी व्यास काकर। ओ व्यास काकर, कोई भी हो मैं ढूंढ के लाता हूँ। तुमने कहा है मैं उस खोते दे पुत्र लब के लाना। हाँ अल्लाह किस मुसीबत से फंस गई है मैं, व्यास की समझ देने आज जनरल में कहा रहा था मांगी, मैं भी दरवाजे को ताला ला के रखनी है, देखनी है कि किस तरह जे कहा रहा देने आज तो बाप मैं कभी भी अपनी जिंदगी की शक्ल भी ना मान मुसीबत पा दे मेरी जान नु इत्थे जावा के इत्थे बैठ के इंतजार करांगी। बैंगनों में कीमा डालना। ये क्या नाश्ता?
ये लिफ्ट में है इसलिए, वरना मैंने करेलों का गजरेला खाना था तो नहीं खा पाया। अच्छा जानू ये बताइए कि आपकी शादी हो चुकी है? मेरी बाजी मेरी शादी नहीं होने देती। जब कोई रिश्ता आता है कहती पहले मुझे पसंद करो फिर इसे करो। आपकी बाजी भी है? हाँ मेरी बाजी भी है। अच्छा हाँ, तुम्हारी शादी हो गई? नहीं शादी तो नहीं हुई, मंगनी हो चुकी है और ये घड़ी मुझे मंगनी में तोहफे के तौर पे मिली है। बड़ी खूबसूरत है, लगता है पठानों से खरीदी। कोई कमाल नामी शख्स है, मैं उसे जानती तो नहीं हूँ। जिसको जानती नहीं उसे शादी कड़का रही हो, और मैं जो तुम्हारे पीछे मरा जा रहा हूँ। अच्छा बाबा अच्छा, कल मेरी बाजी घर नहीं होगी, तुम घर आ जाना। मैं घर आ जाऊँ? हाँ। अच्छा ये बताओ कौन सा ड्रेस पहन कर आऊँ? खाकी सलवार, मलेशिया की कमीज और नीली टोपी। एक शीशे वाली आदत भी पहन लेना। ये क्या ड्रेस हुआ? इस तरह कोई पहचानेगा नहीं ना। नहीं नहीं मैं अपनी पसंद का ही ड्रेस पहनूंगी। ठीक है जानू, हम सारी रात से यहाँ पर बंद है और किसी को ये एहसास ही नहीं हुआ, लाइट भी नहीं आई। जनरेटर ठीक होने की आवाज आ रही थी। रोटी नहीं खाती उन्होंने कितों पता लगा? स्लाइस वाली पार्टी तुम यहां सोई हुई थी? बहुत सोया हूँ कि यहाँ मोई हुई थी। सुबह हो गई? मुझे भूख लगी है। उधर मेरे कमरे में चलो, मैं हम ले लिया करना। क्या खाओगी? ऐसा करो रात का कुछ बचा वाले आओ। रात ही इस काच कुछ नहीं बच रहा, हो नहीं रही थी। इतने साल खत्म हो जाने बिच पानी का गिलास पा के घोल के पी के सौंदी। वैसे करो स्लाइस ले आओ। देखता हूँ स्लाइस वो भी नहीं होंगे। डबल रोटी कटवांदी ते नहीं, कनस्तर च चाह पा के सबूती डबल रोटी डबो डबो के खांदी है। अमरूद नहीं कटांदी, बर्फ वाले सूए नाल सबूते अमरूद खा जांदी है। एक करी मेदे च दर्द होई है, भाई ने एक्सरे खिचवाया, विचो दुआणियां दीआं छिलड़ां रद्दी बोतलां दे ढक्कन निकले ने एक्सरे। चलो ले जा। ऐसा मत करना, मैं समझाऊंगा फ्यास को।
کہ یہ گالیاں ایک دفعہ لوٹ جائیں تو دوبارہ واپس نہیں آتی جی عورت کا کیا ہے عورت کو تو گالیاں کھانے والے بہت مل جائیں گے میں سمجھاؤں گا فیاض تو بابا تھلے آ جا بابا تیرا تمہیں ایک اور مان جی نک سدا کرنا تھلے آ جا چلے بابا ایک اور مان چ تیرے ورگے بندے مینگنا کھا کے کہن دے اندرنے بھی نہیں بیر بیر ہی ہوئی اینو پتہ نہیں میری کس دا ا تینو پتہ ا مون سی ڈی کیدا مون سی ڈی کیدا اوئے کیدا بلا کیدا مینوں کی پتہ میں تے ڈیوٹی تماں کو طلب دا پھرا ہے ریڈیو ٹی وی بولیا کر سڑکاں میڈم کرونا دا کتا باہر بنیا سی نا کوئی کھول کے لے گیا وہ مر گئے میرے تے پرچا ہو جانا سینڈ میرے ہوئے نے شرماسا او کتا لب دے تے تے کتے دی بڑی پہچان اے اوئے او کتے نوں مہندی لا والے کتا لب دے تیری بڑی مہربانی جمیداری بشیر کتنے پر لک میری کھیل رہے ہو فون نہیں چکتا ہے کوئی وہ میں بولنا سچو شان مال وہ فون چو تین میری دہشت نظر نہیں آتی جادوگر سی ہے پیاج کاکڑ رنگ تیرے ورگا سی بس رنگ کتے دا اپنا چٹا سی چٹا کہنا چٹا
ਰੰਗ ਉਹਦਾ ਬਰਾਊਨ ਸੀ। ਇਹ ਤਾਂ ਬੜਾ ਮੁਸ਼ਕਲ ਹੋਏਗਾ। ਹੈਲੋ ਉਹ ਬਸ਼ੀਰ, ਉਹ ਮੇਰੀ ਗੱਲ ਸੁਣੋ। ਇਹ ਜਿੰਨੇ ਸਫਾਈ ਸੁੱਤੇ ਨਾ ਆਪਣਾ ਮੰਜੀਆਂ ਨੂੰ ਸੰਗਲ ਮਾਰ ਕੇ ਤਾਲੇ ਮਾਰ ਕੇ ਉਠਾਇਆ ਨਾ, ਇਹਨਾਂ ਦੇ ਮੂੰਹ ਤੇ ਪਾਣੀ ਪਾ ਮਾਰ ਉਠਾ। ਇਹਨਾਂ ਨੂੰ ਕੋਈ ਐਸ ਐਚ ਓ ਸ਼ਾਹਦਵਾਜ ਦਾ ਆਰਡਰ ਆ, ਪੂਰੇ ਸ਼ਹਿਰ ਚੋਂ ਬਰਾਮ ਕੁੱਤੇ ਫੜ ਲਿਆ ਜੀ ਦੇ ਕੇ। ਮੈਂ ਆਉਣਾ, ਮੈਂ ਤੁਹਾਡੀ ਭਰਜਾਈ ਤੋਂ ਨਾਸ਼ਤਾ ਕਰਾਂ। ਕਿਹੜੀ ਭਰਜਾਈ ਹੋਏ? ਉਹ ਭਰਜਾਈ ਤੇ ਮੈਂ ਨਾਸ਼ਤਾ ਕਰ ਲੈਣਾ। ਨਾਸ਼ਤਾ ਕਿੱਥੇ ਗਿਆ? ਉਹਨੇ ਵੇਖ ਲਿਆ ਕਿਹੜੇ ਮੂੰਹ ਜਾਣਾ, ਦੌੜ ਗਿਆ। ਨਾਸ਼ਤਾ ਕਿੱਥੇ ਗਿਆ? ਉਹਨੇ ਕਹਿੰਦਾ ਸੱਚੋ ਦੇ ਹੁੰਦੇ ਆ ਕੋਈ ਚੀਜ਼ ਗਵਾ ਨਹੀਂ ਸਕਦੇ। ਬਚ ਗਈ ਤੇਰੀ ਨਹੀਂ, ਆਪੇ ਅੰਦਰ ਚਲਾ ਗਿਆ। ਇੱਕ ਆਪੇ ਚਲਾ ਗਿਆ ਅੰਦਰ ਵਜਾ ਜੀ। ਅੰਦਰ ਜਾ ਕੇ ਰੋਣ ਰਿਹਾ ਸੀ, ਕਹਿੰਦਾ ਮੈਨੂੰ ਸਾਹਿਬ ਨੇ ਮੂੰਹ ਨਾਲ ਲਾਇਆ ਮੇਰੀਆਂ ਚੀਕਾਂ। ਹੈਲੋ ਜੀ ਸ਼ਾਨਵਾਜ਼ ਮੁਸੱਲੀ, ਭਾਈ ਜੀ ਇਹ ਵਿਆਹ ਕਾਕੜ ਦਾ ਘਰ ਹੈ ਜੀ। ਯਾਰ ਇੱਥੇ ਸ਼ਾਨਵਾਜ਼ ਮੁਸੱਲੀ ਕਦੋਂ ਕੋ ਆਇਆ? ਉਹ ਭਾਈ ਮੁਸੱਲੀ ਨਹੀਂ, ਮੱਲੀ ਮੱਲੀ। ਜੀ ਜੀ ਆਏ ਨੇ ਜੀ ਸ਼ਾਨਵਾਜ਼ ਮੁਸੱਲੀ ਸਾਹਿਬ, ਮੱਲੀ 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 ਸਾਹਿਬ ਆਏ ਨੇ ਜੀ। ਵੈਸੇ ਵਿੱਚ ਸਵਾਦ ਲਾਇਆ ਤੇ ਸਵਾਦ ਆ ਗਿਆ। ਔਰ ਮੱਲੀ ਸਾਹਿਬ ਜੀ ਸ਼ਾਨਵਾਜ਼ ਆ ਰਹੇ ਨੇ ਜੀ। ਆ ਇਹ ਕਿਹਦੀ ਜ਼ਰੂਰਤ ਫੋਨ ਕਰਨ ਦੀ? ਪੁੱਛੋ ਜ਼ਰਾ। ਹਾਂ ਹੈ, ਹੈਲੋ ਫੜ ਕੇ ਰੱਖ, ਕਿਸੇ ਨੂੰ ਭੱਜਣਾ ਨਹੀਂ। ਲੱਤਾਂ ਵੀ ਤੋੜ ਦੇ ਤੇ ਕੰਧਾਂ ਵੀ ਉੱਚੀਆਂ ਕਰ ਦੇ। ਮੈਂ ਕੋਈ ਭੱਜਿਆ ਨਾ ਤੁਹਾਨੂੰ ਭਜਾਉਣਾ ਵਾ। ਕੰਧਾਂ ਉੱਚੀਆਂ ਇਹ ਕੋਈ ਨਾਲ ਰਾਜ ਹੈ ਨਾ, ਕੰਮ ਤੇ ਨਹੀਂ ਕਰਦੇ। ਮੈਂ ਨਾ ਮੇਰਾ ਲੈ ਬਾਬਾ ਮੇਰੇ ਰੌਲਾ ਪਾਇਆ ਸੀ ਕੁੱਤਾ ਕੁੱਤਾ ਕੁੱਤਾ। ਮੇਰੇ ਜਵਾਨਾਂ ਨੇ 174 ਕੁੱਤੇ ਫੜੇ ਬਰੋਂ ਰੰਗ ਦੇ। ਬਾਜੀ ਤੁਸੀਂ ਥਾਣੇ ਚਲੇ ਹੋ? ਹਾਂ ਥਾਣੇ ਚਲੇ ਹੋ। ਚਲੋ ਪੌਣੇ 200 ਤਾਂ ਪੂਰਾ ਹੋਇਆ। ਕੀ ਗੱਲ ਬਾਤ ਸਾਡੇ ਪੈਰ ਚ ਨਾ ਪੂਰਾ ਆ ਜਾਏ ਕਿਸੇ। ਦਹਿਸ਼ਤ ਦਹਿਸ਼ਤ ਬੜੀ। ਦਹਿਸ਼ਤ ਵਾਲੀ ਕਿਹੜੀ ਗੱਲ? ਦਹਿਸ਼ਤ ਕੁੱਤਾ ਲੱਭ ਸਾਡਾ, ਕੁੱਤਾ ਲੱਭ ਸ਼ੇਰ ਦੇ ਮੂੰਹ ਚ ਬਾਹ ਦੇਤੀ ਮੈਂ। ਫਿਰ ਸ਼ੇਰ ਬਸ ਥੁੱਕ ਤਾਂ ਨੱਸ ਗਿਆ। ਦਰਬਾਰ ਤੇ ਕਿਹਾ ਬੰਦੇ ਨੇ ਦੇਖ ਦਿੱਤੀ ਉਹਨਾਂ ਦੇ ਇਹੋ ਜਿਹਾ ਮੁੰਡੇ ਭਰਾ ਲੋਕ ਕਹਿਣ ਦਾ, ਜਿਹੜਾ ਦੇਖ ਨੀ ਮੰਨਣ ਡਿਆ ਮੇਰਾ ਪਹਿਨੋ ਹੀ ਆ। ਮੂੰਹ ਬੋਲਿਆ ਸੀ ਗੱਲ ਲੰਮੀ ਕਰਨ ਦਾ ਬਾਬਾ, ਤੇ ਕੁੱਤਾ ਪਛਾਣ ਆਪਣਾ ਬਰਾਉਣ ਲੱਗਦਾ ਤੇ ਸਾਨੂੰ ਤੇ ਮਜੀਦ ਜੇ ਕੁੱਤਾ ਨਾ ਮਿਲਿਆ ਤੇ ਮੈਡਮ ਕਰੋਨਾ ਨੂੰ ਕੀ ਜਵਾਬ ਦਵਾਂਗੀ? ਇਹ ਸੋਚੋ ਜੇ ਖਾਮਤ ਨਾ ਮਿਲਿਆ ਤੇ ਅੱਲਾ ਨੂੰ ਕੀ ਜਵਾਬ ਦੇਓਗੇ? ਹਾਂ ਮੈਂ ਵਿਆਹ ਦੇ ਕਮਰੇ 'ਚ ਵੇਖਾਂ। ਇੱਧਰ ਕਿੱਧਰ ਚੱਲੇ ਹੋ? ਸ਼ਾਇਦ ਵਿਆਹ ਤੋਂ ਰੁੱਖਾ ਲੈ ਕੇ ਛੱਡ ਕੇ ਆਉਣਾ। ਦੋਨਾਂ ਰੁੱਖਾ ਤੁਹਾਡੇ ਨਾਂ ਦਾ ਲਿਖਣਾ ਸੀ ਤੇ ਇਸ ਕਮਰੇ 'ਚ ਰੱਖਣਾ ਸੀ? ਹਾਂ ਆਪਣੇ ਕਮਰੇ 'ਚ ਰੱਖ ਕੇ ਜਾਣਾ ਸੀ। ਇਸੇ ਕਮਰੇ 'ਚ ਹੀ ਹੋਣਾ, ਜਾਓ ਦੇਖੋ ਜਾ। ਮਜੀਦ ਜੀ ਮੇਰੇ ਸਿਰ 'ਚ ਬੜੀ ਸਖਤ ਦਰਦ ਹੋ ਰਹੀ, ਇੱਕ ਕੱਪ ਚਾਹ ਬਣਾ ਕੇ ਲਿਆ। ਚਲੀ ਮੈਂ ਲਿਆ। ਪਹੁੰਚ ਗਿਆ ਤੁਹਾਡਾ।
ਕੁੱਤੇ ਦੀ ਪੂਛਣ ਨੂੰ ਪਟਾਕਾ ਬੰਦਾ ਕਮਾਦਾਂ ਦੀ ਜਾ ਕੇ ਕੁੱਤਾ ਚੱਲ ਗਿਆ ਪਿੰਡ ਦੀ ਪੁਲਿਸ ਮੈਨੂੰ ਫੜਨ ਆ ਗਈ ਕਹਿੰਦੀ ਤੂੰ ਦਹਿਸ਼ਤ ਕਰਦਾ ਪਿੰਡ 'ਚ ਕੁੱਤੇ ਚਲਾਉਣਾ ਮਜੀਦ
ਜਾਓ ਵੇਖੋ ਫਿਰ ਜਾਓ ਵੇਖੋ ਮੈਨੂੰ ਪਤਾ ਨਾ ਚਾਹ ਫੜੀ ਜਾਣ ਐਵੇਂ ਵਿੱਚ ਪੋਣੀ ਜਾਣੀ ਮੈਂ ਕਹਿ ਰਹੀ ਮੈਂ ਅੰਦਰ ਖੁਸ਼ਬੂ ਆ ਰਹੀ ਹੈ ਅੰਦਰੋਂ ਕੁਝ ਅੱਛਾ ਬਾਹਰ ਆਉ ਨਾ ਜ਼ਰਾ ਉਹ ਮੈਂ ਤੇ ਛੋਟਾ ਕੱਪ ਲੁਕਾਇਆ ਸੀ ਆ ਵੱਡਾ ਮੱਝਾਂ ਦੇ ਕੋਲੇ ਖਾਇਆ ਪਿਆਰ ਪਿਆਰ ਤੇ ਕੀ ਹੈ ਇਹ ਮੇਰੀ ਡਿਊਟੀ ਨਹੀਂ ਕਿ ਮੈਂ ਉਹਨੂੰ ਦੱਸਦਾ ਫਿਰਾਂ ਹੈ ਕੀ ਹੈ ਤੁਹਾਡੀ ਡਿਊਟੀ ਨਹੀਂ ਤੁਸੀਂ ਕੀ ਲੱਗਦੇ ਹੋ ਮੇਰੇ ਮੈਂ ਤੇਰਾ ਖਸਮੀ ਹੂੰ ਲੱਗਣਾ ਤੇ ਮੈਂ ਕੀ ਲੱਗ ਰਹੀ ਤੁਹਾਡੀ ਤੂੰ ਮੇਰੀ ਮਾਂ ਦੀ ਨੂੰਹ ਹੈ ਮੈਂ ਕਹਿੰਦੀ ਹੈ ਕੀ ਹੈ ਚਾਹ ਚਾਹ ਨੂੰ ਗੋਲੀ ਮਾਰੋ ਗੋਲੀ ਮਾਰਾਂਗਾ ਤੇਰੇ ਮੂੰਹ ਤੇ ਛਿੱਟਾ ਪੈਣ ਇਹ ਤੋ ਤੂੰ ਰਾਤ ਕਿੱਥੇ ਸੋ ਇਸ਼ਰਤ ਦੇ ਨਾਲ ਹੈ ਚੋ ਚੌਧਰੀ ਇਸ਼ਰਤ ਦੇ ਨਾਲ ਕੌਣ ਚੌਧਰੀ ਚੌਧਰੀ ਸਾਹਿਬ ਸਾਈਵਾਲ ਵਾਲੇ ਚੌਧਰੀ ਇਸ਼ਰਤ ਕੌਣ ਆ ਜਿੰਨੀਆਂ ਲੰਬੀਆਂ ਲੰਬੀਆਂ ਮੁੱਛਾਂ ਨੇ ਉਹ ਜਿਹੜਾ ਕਲੀਨ ਸ਼ੇਵ ਹੈ ਕੀ ਉਹ ਲੰਮਾ ਜਾਂ ਨਹੀਂ ਅੱਜ ਨੂੰ ਲੋਕੀ ਕੌਡੂ ਕੌਡੂ ਖੇਡਦੇ ਨੇ ਓਹੋ ਮੈਂ ਓਏ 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 ਜਿਹੜਾ ਮੋਟਾ ਸਰ ਹੈ ਹਾਂ ਜਿਹਨੂੰ ਤੀਲਾ ਤੀਲਾ ਕਹਿੰਦੇ ਨੇ ਮੇਰੀ ਖੈਰ ਹੋਵੇ ਤੇਰੀ ਖੈਰ ਹੋਵੇ ਵੇ ਮੈਂ ਤੇ ਚੌਧਰੀ ਇਸ਼ਰ ਦੇ ਨਾਮ ਤੇ ਕਦੇ ਕਿਸੇ ਦੋਸਤ ਨੂੰ ਨਹੀਂ ਜਾਣਦੀ ਇਸ ਕਰਕੇ ਤੂੰ ਨਾਂ ਤੋਂ ਨਹੀਂ ਜਾਣਦੀ ਕਿ ਲੋਕੀ ਉਹਨੂੰ ਅੰਨੀ ਦਾ ਕਹਿੰਦੇ ਨੇ ਅੰਨੂ ਆਪਣੇ ਪਈ ਕੀ ਹੈ ਉਹ ਕਿੱਧਰ ਗਈ ਆ ਕੌਣ ਹੈ ਐ ਤੇ ਕਿਤਾਬ ਨਾ ਕਿਸੇ ਹੋਰ ਕੋਲ ਚੁੱਕ ਲੈ ਗਏ ਕਿਉਂ ਹਜੇ ਕਿਤਾਬਾਂ ਕਰ ਚਲੇ ਆਉਣ ਜਿਹੜਾ ਹਰ ਬੰਦਾ ਪੜ੍ਹਨ ਲੱਗ ਪੈਂਦਾ ਤੁਸੀਂ ਕੀ ਕਰਨ ਗਏ ਸੋ ਸਾਈਵਾਲ ਦਫ਼ਤਰੀ ਕੰਮ ਸੀ ਤੇ ਟੈਲੀਫੋਨ ਨਹੀਂ ਕਰ ਸਕਦੇ ਸੋ ਟੈਲੀਫੋਨ ਕੀਤਾ ਸੀ ਤਾਰਾਂ ਖਰਾਬ ਸਨ ਅਜੀ ਮਜੀਦ ਜੀ ਨੂੰ ਤਾਂ ਸਹੀ ਸਹੀ ਦੱਸੋ ਨਾ ਸਹੀ ਦੱਸੋ ਸਹੀ ਦੱਸੋ ਕੀ ਉਹ ਕਿੱਧਰ ਗਈ ਉਹ ਮੈਨੂੰ ਆਪਣੀ ਪਈ ਹੈ ਚਲੋ ਤੁਸੀਂ ਮੈਨੂੰ ਉਹਦਾ ਨੰਬਰ ਦੱਸੋ ਕਿਹਦਾ ਚੌਧਰੀ ਸ਼ਰਦਾ ਚੌਧਰੀ ਸ਼ਰਦਾ ਕੌਣ ਉਹ ਅੰਨੀ ਦਾ ਅੱਛਾ ਅੱਛਾ ਜਲਦੀ ਨਾਲ ਦੱਸੋ ਇਹ 6310710 ਹੈ ਤੇ ਸਾਡੇ ਘਰ ਦਾ ਨੰਬਰ ਹੈ ਸਹੀ ਬਾਤ ਆ ਵੀ ਹੋ ਸਕਦਾ ਫਟਾ ਫੋਨ ਮਲਾਓ ਤੇ ਜਾਓ ਵੀ ਜੋ ਆਪਣੇ ਕਮਰੇ ਵਿੱਚ ਅੱਛਾ ਕੋਡ ਨੰਬਰ ਦੱਸੋ ਫੋਨ ਨੰਬਰ 0462 ਹਾਂ ਸਾਈਵਾਲ ਨੇ ਹਾਂ ਸੀਨ ਹੈ ਲਾਉਣ ਵਾਲਾ ਫੋਨ ਹੈ 6310 23 ਕੀ ਸੀ ਯਾਰ ਹੈ ਯਾਰ 20 2500 6310 710 ਹੈਲੋ ਹੁਣ ਆਪ ਵੀ ਸੁਣੋ ਹੈਲੋ ਇਹ ਚੌਧਰੀ ਨੂੰ ਬੁਲਾਣਾ ਸੀ ਤੁਸੀਂ ਤੇ ਐਂਬੂਲੈਂਸ ਬੁਲਾ ਲਈ ਹੈ ਜੀ ਸਲਾਮ ਅਲੈਕਮ ਸਲਾਮ ਅਲੈਕਮ ਜੀ ਮੈਂ ਮਿਸਿਸ ਵਿਆਸ ਬੋਲ ਰਹੀ ਹਾਂ ਵਿਆਸ ਕਿਹੜਾ ਵਿਆਸ ਅੱਜ ਦੇ ਦਿਨ ਦਾ ਵਿਆਸ ਜੀ ਜੋ ਬਾਹਰ ਆ ਗਿਆ ਹੈ ਉਹਨੇ ਭੈਣ ਕੰਮ ਛੋੜੇ ਨੇ ਕੀ ਕਰ ਲਏ ਚੱਲ ਤੇ ਹੈ ਕਿ ਤੇ ਬੱਚੇ ਦਾ ਹੋ ਸੀ ਜੀ ਮੈਂ ਨਾਦੀਆ ਲਾਹੌਰ ਤੋਂ ਬੋਲ ਰਹੀ ਹਾਂ ਚੌਧਰੀ ਸ਼ਾਹ ਸਾਹਿਬ ਭਾਰੀ ਨੇ ਕਿ ਚੌਧਰੀ ਸਾਹਿਬ ਨੇ ਲਾਹੌਰ ਗਏ ਨੇ ਜੀ ਪਰ ਤੁਸਾਂ ਕੋ ਹਾਂ ਮੇਰੀ ਗੱਲ ਸੁਣਿਆ ਨਹੀਂ ਕੁੜੀਏ ਤੂੰ ਕਿ ਲੋਕ ਕੁੜੀ ਤੇ ਨਹੀਂ ਮੇਰੀ ਖਬਰ ਬਾਤ ਹੋ ਰਹੀ ਨੇ ਚੌਧਰੀ ਸਾਹਿਬ ਦਾ ਲਾਹੌਰ ਪਹਿਲੇ ਮੇਰੀ ਗੱਲ ਸੁਣ ਲੈ ਆਇਆ ਤਾਂ ਬਾਰੀ ਸਫਾ ਨਾ ਕਰੀ ਕਿ ਤਾਂ ਲਾਹੌਰ ਆ ਕੇ ਤੇਰਾ ਮੰਗੂਠਾ ਫੜੇ ਤਾ ਬਾਬੀ ਤੇ ਪਹਿਲੇ ਹੀ ਠੱਪੀ ਉਹ ਤੋਂ ਮੱਕੂ ਦੱਪੇ ਆ ਗਿਆ ਕਿੱਡੀ ਬੁਰੀ ਲੱਗੇਗੀ ਇਹ ਕੌਣ ਹੈ ਔਰਤ ਇਹ ਉਹਦੀ ਬੀਵੀ ਹੈ ਚੌਧਰੀ ਸ਼ਰਤੀ ਤੇ ਚੌਧਰੀ ਸ਼ਦਾਬ ਕਿੱਥੇ ਹੋ ਟਿਵਲ ਦਾ ਸਮਾਨ ਲੰਘ ਗਿਆ ਤੁਸੀਂ ਸੱਚ ਨਹੀਂ ਨਾ ਦੱਸਣਾ ਮੈਂ ਆਪ ਸਾਈ ਨਾਲ ਜਾ ਕੇ ਪਤਾ ਕਰਾਂਗੀ ਨਹੀਂ ਦੱਸੋ ਕੀ ਕਹਦੇ ਸਹੀ ਗੱਲ ਇਹ ਵੇ ਕੇ ਮੈਂ ਲਿਫਟ ਨੂੰ ਚੜਿਆ ਥੱਲੇ ਉਤਰਨ ਵਾਸਤੇ ਦਫ਼ਤਰ ਆਪਣੇ ਦਫ਼ਤਰ ਦੇ ਲਿਫਟ ਤੇ ਉਹ ਸਾਹਮਣੇ ਕੁੜੀ ਨਹੀਂ ਸਿਰ ਸਕੈਨ ਉਹ ਵੀ ਵਿੱਚ ਲਿਫਟ ਤੇ ਆ ਗਈ ਲਿਫਟ ਹੋ ਗਈ ਖਰਾਬ ਸਾਰੀ ਰਾਤ ਅਸੀਂ ਲਿਫਟ 'ਚ ਫਸੇ ਰਹੇ ਇਮਾਨ ਨੂੰ ਹਾਂ ਅੱਜ ਲਿਫਟ ਚੱਲਣੀ ਹੈ ਯਾਰ ਮਤਲਬ ਅੱਜ ਵੀ ਲੱਗਾ ਖਰਾਬ ਹੋ ਜਾਵੇ ਤੂੰ ਫਸੇ ਹੀ ਨਾ ਰਹੇ ਕੀ ਕਰ ਕਰਨਾ ਪਿਆ ਐਵੇਂ ਆਪਣੀ ਬਿਜਲੀ ਦੇ ਥੱਲੇ ਲੱਗੇ ਤੋ ਤੂੰ ਸੁਣ ਮਾਰ ਵਾਪਸ ਸਿੱਧੀ ਹੋ ਜਾਏ ਇਸ ਕਾ ਮੁਹੱਬਤ ਦੀ ਸ਼ਾਦੀ ਹੈ ਇਸ ਕਾ ਮੁਹੱਬਤ ਕੀਤੇ ਹੋਏ ਵਾਅਦੇ ਨਿਭਾਣੇ ਮੁਸ਼ਕਲ ਹੋ ਗਏ ਨੇ ਮੁਸ਼ਕਲ ਹੋ ਗਿਆ ਭਾਈ ਜੀ ਬਹੁਤ ਮੁਸ਼ਕਲ ਹੋ ਗਿਆ ਸ਼ੌਕਤ ਕਮਾਲ ਬਸ ਤੁਸੀਂ ਜਿੰਨੀ ਦੇਰ ਤੱਕ ਇੱਥੇ ਰਹੋਗੇ ਨਾ ਤੁਸੀਂ ਭਾਬੀ ਦੇ ਸਾਹਮਣੇ ਆਪਣੇ ਆਪ ਨੂੰ ਚੌਧਰੀ ਇਸ਼ਰਤ ਕਹਿ ਲੈਣਾ ਕਿਸੇ ਫਰਾਂਡ ਸੀ ਨਾ ਨਵੀਂ ਮੋਟਰਸਾਈਕਲ ਯਾਰ ਤੂੰ ਸਲਾਹ ਕਰਨਾ ਕੀ ਆਪ ਸਾਈ ਵਾਲ ਜਾਵਾਂਗੀ ਸਾਰੀ ਹਕੀਕਤ ਮੇਰੇ ਸਾਹਮਣੇ ਆ ਜਾਏਗੀ ਵੇਖ ਸਾਈ ਵਾਲ ਜਾਣ ਦੀ ਲੋੜ ਹੀ ਨਹੀਂ ਸਾਈ ਵਾਲ ਵਾਲੇ ਆਪ ਇੱਥੇ ਆ ਗਏ ਉਹ ਦੇਖੋ ਚੌਧਰੀ ਇਸ਼ਰਤ ਉਰਫ ਅੰਨੀ ਦਾ ਇਹ ਚੌਧਰੀ ਇਸ਼ਰਤ ਹੈ ਜੀ ਤੋਂ ਲੈ ਲਾ ਬੱਚੀ ਜੀ ਕਿੱਥੋਂ ਆਏ ਤੁਸੀਂ
बेवकूफ आदमी इन गलतियों तो एक करी मोटरसाइकिल थले आ गए। पहले जिला दसी दे बाद चो मल्ला दसी दे ओ साहिवाल दी सांदा है ना जी साहिवाल सांदा है ना एते माल रोड है ना लाहौर च हां मरीज भी है गा किसी ने चुक के पहाड़ तो परंत नहीं छोड़ देता साहिवाल की भी सांदा है पहले जिला दस ओए हां जी साहिवाल सांदा हो व्यास रात ताडे वाल सण कह देगा आहो कह देगा देर ना कह देगा कह बड़ा चरारती है कह देगा ਇਹਨਾਂ ਗੱਲਾਂ ਤੋਂ ਇੱਕ ਕਰੀ ਇਹਦੇ ਚ ਮੋਟਰਸਾਈਕਲ ਵਜੀ ਸੀ ਕਹਿ ਤੇ ਕਰ ਦੇ ਲੈਣਾ ਹਾਂ ਜੀ ਫਿਆਸ ਫਿਆਸ ਸਾਡੇ ਸੀ ਜੀ ਮੈਂ ਆਪਣੀ ਭੈਣ ਨੂੰ ਮੇਰੇ ਨੂੰ ਕਾੜੇ ਗਏ ਆ ਮਜ਼ਾਕ ਕਰ ਰਿਹਾ ਮਜ਼ਾਕ ਕਰ ਰਿਹਾ ਖੁਦ ਸੋਚੋ ਤੁਸੀਂ ਫਿਆਸ ਦੇ ਇਹਨਾਂ ਦੇ ਘਰ ਹੋਏਗਾ ਤੇ ਇਹ ਉਕਾਲੇ ਕਿਉਂ ਜਾਏਗਾ ਇਹ ਕੋਈ ਗਲਤ ਲੋਕ ਤੇ ਨਹੀਂ ਨਾ ਹੈਗੇ ਅਜਾ ਦੱਸੋ ਫਿਆਸ ਕਿਸ ਕੰਮ ਗਏ ਸਨ ਕਹਿ ਦੇਗਾ ਦਫ਼ਤਰ ਦੇ ਕੰਮ ਕਹਿ ਦੇਗਾ बंदे का पुत्र नहीं बना मोटरसाइकिल की तार क्लच की कट के तेरे मुंह से मार दी बेवकूफ आदमी टेलीफोन दिया लैणे च रेलगड्डी कितों आ गई हां मजाक कर रहे हैं टेलीफोन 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 सारी रात कर रहे हैं जी सारी रात फोन कर रहे हैं मैं अपनी मशूक नु करता रहा वो अपनी मशूक नु करता रहा की बहुत अच्छा आदमी है बड़ा नफीस बंदा है इतना भाभी अच्छा बंदा अपनी बीवी नाल इतना प्यार करता है कहता मेरी मशूक और पैन फ्याज नाल भी लड़ता रहता कहता तू भी अपनी बीवी ने मशहूर क्या कर बड़ा बीबा बंदा इन वेखना किसी दिन किसी ने नवी मोटरसाइकिल दे देनी वेखना इतना अच्छा बंदा है हम तो तुम्हें इतबार आ गया आ गया ये की हाँ ना ऐ मैं तोड़े वास्ते कड़ी लेके आया सा जड़ी मैं हूं तानू नहीं देनी फ्याज फ्याज यार बिल्कुल आ गई कड़ी बिल्कुल आ गई कड़ी मैं अपने बगैते को मंगने के तोहफे दे दी यार तेरी बगैते लिफ्ट च बैठी है ऐ मैंने पता है चलो बाद चो पता कराने बस तू आज तो बाद चोरी इस रहते जान रहे और तेरू अन्नी जाते हैं अरे यार किन भी आए किधर ए कौन है जी एक रोला है जी फिर बोर्ड सकर ऐड देने बहुत अच्छे ਮੋਟਰਸਾਈਕਲ ਤੋਂ ਸਿੱਧਾ ਕਰੋਲਾ ਦੀ ਜਾਣ ਦੇ ਆ ਪਿੱਛੇ ਚਿੰਗਚੀ ਵੀ ਖਲੋਤਾ ਆ ਚਿੰਗਚੀ ਰਹਿਣ ਦੇ ਤੁਸੀਂ ਆ ਮਜ਼ਾ ਟੋਣ ਵਾਲੀ ਗੱਡੀ ਲਈ ਹੋ ਗਈ ਭਾਵੇਂ ਤਾਂ ਤੁਸੀਂ ਤੁਹਾਨੂੰ ਆਪ ਹੀ ਖੜ ਗਈ ਹੋਈ ਹੈ ਹਾਏ ਮੁਬਾਰਕ ਹੋਵੇ ਕਾਹ ਮੇਰਾ ਮੰਡੋਡੀ ਤੁਹਾਡਾ ਮੰਡੋਡੀ ਲੱਭ ਗਿਆ ਜੇ ਕਾਹ ਹੈ ਆ ਬਾਹਰ ਡੋਡੀ ਢੋਲਕੀ ਵਾਲਾ ਲੈ ਕੇ ਆਉਂਦੇ ਆ ਉਹਨੂੰ ਆ ਪੈਪ ਨਾ ਬੰਨਿਆ ਜਾਓ ਸ਼ੁਕਰ ਹੈ ਸ਼ੁਕਰ ਓ ਮੇਰਾ ਮੰਡੋਡੀ ਹਾਏ ਬਾਹਰ ਕੁੱਤਾ ਆਪਣੀ ਬੁੱਢੀ ਦੇ ਵਿਆਹ ਤੇ ਸ਼ਰਾਬ ਪੀਣ ਵਾਲਿਆ ਬਾਹਰ ਪੈਪ ਨਾਲ ਬੰਨੇ ਆ ਓਏ ਮੂੰਗਫਲੀ ਦੇ ਵਿੱਚ ਸੌਣ ਵਾਲਿਆ ਬਾਹਰ ਪੈਪ ਨਾਲ ਦੌੜ ਜਾਓ ਕੁੱਤਾ ਕੋ ਨਹੀਂ ਲੱਭਾ ਪੁਲਿਸ ਵਾਲਾ ਆਉਣ ਡਿਆ ਸੀ ਮੈਂ ਉਹ ਬੰਨਿਆ ਜੇ ਯਾਰ ਸੌਰੀ ਨਾ ਨਹੀਂ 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 ਤੁਮਨੇ ਮੇਰੀ ਮਾਸੂਮ ਜਵਾਨੀ ਪੇ ਸ਼ੱਕ ਕੀਆ ਹੈ ਮੇਰੇ ਲੜਕਪਨ ਕੋ ਤੁਮਨੇ ਬਦਨਾਮ ਕੀਆ ਹੈ ਮੈਂ ਨਹੀਂ ਮਾਨੂੰਗਾ ਸੌਰੀ ਮੰਨ ਜਨਾ ਦੇ ਦੇ ਨਾ ਹੁਣ ਕੜੀ ਬਸ ਫਿਰ ਮੇਰੀਆਂ ਦੋ ਦਿਨ ਸ਼ਰਤਾਂ ਹੋਣਗੀਆਂ आपका मंडोडी मिल क्या है एक मिनट मंडोडी बाहर आ तुम्हारी मैडम आई है मंडोडी बाहर आ जाने तो मैं अंदर आके तेरी पूछो तो नवी मोटरसाइकिल लगा देनी है आपका मंडोडी तुम तो इंसान हो तुम्हारी मोहब्बत ने मुझे कुत्ते से इंसान बना दिया है मैं ही तुम्हारा मंडोडी हूँ मैं ही शोकत कमाल हूँ मैं ही हल्ली दा हूँ मैं चौधरी इज्जत हूँ मैं मोटरसाइकिल हूँ नहीं शतादा और मैं लगता मार दिया
ਕੀ ਹੈ ਤੁਸੀਂ ਲੇਟ ਆਏ ਹੋ ਮੁੰਡਾ ਕੂੜਾ ਲੈ ਗਿਆ ਜੀ ਬਦਤਮੀਜ਼ੀ ਨਾ ਕਰੋ ਬੇਵਕੂਫ ਜਾਹਲ ਉਹ ਸਰੀਆ ਲੈ ਕੇ ਆਏ ਓਏ ਟੱਪ ਦੇ ਸੂਰਜ ਦਾ ਰਸਤਾ ਨਾ ਰੋਕੋ ਉਹ ਬੰਦੇ ਬਲਾ ਜਿਹਨੇ ਮੈਨੂੰ ਫੋਨ ਕੀਤਾ ਭਾਈ ਜੀ ਤੁਸੀਂ ਹੈ ਕੌਣ ਹੋ ਉਹ ਮੈਂ ਸਾਹਿਵਾਲ ਤੋਂ ਆਇਆ ਤੇ ਨਾਮ ਮੇਰਾ ਚੌਧਰੀ ਇਸ਼ਰਤ ਹਾਂ ਜੀ ਭਰਾ ਜੀ ਇਹ ਕਿਸ ਚੱਕਰ ਵਿੱਚ ਤੁਸੀਂ ਮੇਰੀ ਕਮੇਟੀ ਨਹੀਂ ਦੇ ਰਹੇ ਨਾਲੇ ਕਮੇਟੀ ਮੰਗਣ ਨਹੀਂ ਅੰਮਾ ਤੂੰ ਨਾਲੇ ਭਰਾ ਕਹਿਣ ਨਹੀਂ ਹੈ ਇਹ ਤੇ ਕਮੇਟੀ ਨਾ ਲੈਣ ਵਾਲੀਆਂ ਗੱਲਾਂ ਹੋ ਜਾਣ ਕੀ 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 ਕਹਿ ਰਹੇ ਹੋ ਤੁਸੀਂ ਕੀ ਕਹਿ ਰਹੇ ਤੁਸੀਂ ਮੇਰਾ ਮਤਲਬ ਹੈ ਕਿ ਇੱਕ ਗੱਲ ਤੇ ਦੱਸੋ ਹਾਂਜੀ ਪੁੱਛੋ ਤੁਹਾਨੂੰ ਬਚਪਨ 'ਚ ਕਿਸ ਚੀਜ਼ ਦਾ ਸ਼ੌਕ ਸੀ ਮੈਨੂੰ ਹਾਂ ਜੀ ਮੈਨੂੰ ਕ੍ਰਿਕਟ ਖੇਡਣ ਦਾ ਸ਼ੌਕ ਕ੍ਰਿਕਟ ਵੈਸੇ ਔਰਤਾਂ ਦੀ ਟੀਮ ਬਣ ਜਾ ਮਜ਼ਾ ਬੜਾ ਹੈ ਕਮੈਂਟਰੀ ਬੜੀ ਅੱਛੀ ਹੋਵੇ ਕਮੈਂਟੇਟਰ ਕਹਿ ਰਿਹਾ ਹੋਵੇ ਆਜ ਰਜ਼ੀਆ ਤੇਜ਼ ਨਹੀਂ ਦੌੜ ਸਕਦੀ ਉਸ ਕੋ ਡਾਕਟਰ ਨੇ ਮਨਾ ਕੀਆ ਹੁਆ ਹੈ ਜੀ ਹਾਂ ਜੀ ਅੱਛਾ ਜੀ ਤੁਸੀਂ ਕਮੇਟੀ ਦੀ ਗੱਲ ਕਰੋ ਫਜ਼ੂਲ ਗੱਲਾਂ ਨਾ ਕਰੋ ਓ ਲਈ ਬੇ ਕਦਰਾ ਨਾਲੀ ਯਾਰੀ ਤੇ ਟੁੱਟ ਗਈ ਤੜਕ ਮੈਂ ਵੀ ਕਹਿਣਾ ਡੀਆ ਤੇਜ਼ ਤੋਂ ਪਾਂਗਿਓ ਪੈਂਡੀਆਂ ਬਾਬਾ ਕੀ ਚੌਲ ਬਣਾ ਹੋ ਰਿਹਾ ਹੈ ਉਹ ਕੋ ਹਯਾ ਕਰ ਮੇਰੀ ਨਾਨੀ ਦੀ ਉਮਰ ਦੀ ਆ ਲੈ ਤੂੰ ਐਡਾ ਸਟੂਡੈਂਟ ਰਹਿੰਦਾ ਨਹੀਂ ਨਾਨੀ ਦੀ ਉਮਰ ਦੀ ਏ ਉਹ ਜਦੋਂ ਤੂੰ ਮੁੰਡਾ ਸੀ ਨਾ ਉਹਦਾ ਸ਼ਾਹੀ ਕਿਲਾ ਐਡਾ ਹੁੰਦਾ ਸੀ ਐਡਾ ਤੂੰ ਕਿਵੇਂ ਵੇਖਿਆ ਹੋਏ ਡੇਗ ਨੂੰ ਮੈਂ ਗੱਲਾਂ ਸੁਣੀਆਂ ਨੇ ਤੈਨੂੰ ਕਈ ਸਿਆਸੀ ਬੰਦਿਆਂ ਦੇ ਪਿੱਛੇ ਵੇਖਿਆ ਕਾਲੀਆਂ ਤਸਵੀਰਾਂ ਜਿੰਜ ਖਲੋਤਾ ਇੰਜ ਕਰਕੇ ਤੂੰ ਸਿਆਸੀ ਬੰਦੇ ਤੁਸੀਂ ਕਿਹੜੇ ਚੱਕਰ 'ਚ ਜਨਾਬ ਵੇਲੀ ਵੇਖ ਮਰ ਜਾਣਿਆ ਮੈਂ ਕਮੇਟੀ ਲੈਣ ਆਈ ਆ ਅੱਜ 8 ਦਿਨ ਹੋ ਗਏ ਨੇ ਕਮੇਟੀ ਨਿਕਲਿਆ ਹੈ ਮੁੰਡੇ ਨੂੰ 3 ਦਵਾਵਾਂ ਭੇਜਿਆ ਇਹਨਾਂ ਨੇ ਕਮੇਟੀ ਨਹੀਂ ਦਿੱਤੀ ਇੰਨੀਆਂ ਕਮੇਟੀਆਂ ਜਵਾਨੀ 'ਚ ਲੋਕਾਂ ਦੀਆਂ ਮਾਰੀਆਂ ਇੱਕ ਆਪਣੀ ਵੀ ਮਰਨ ਤੇ ਬਾਈ ਕੀ ਫਰਕ ਪੈਂਦਾ ਹੈ ਮਰ ਜਾਣਿਆ ਕਿਉਂ ਮਰਨ ਤੇ ਕਮੇਟੀ ਕਮੇਟੀ ਇਸ ਲਈ ਨਹੀਂ ਕੱਢੀ ਵੀ ਸਾਡੇ ਘਰ ਪੈ ਗਈ ਕਸੂੜੀ ਸਮਝ ਨਹੀਂ ਆਉਣ ਲਈ ਕਿਹੜੇ ਬੰਦੇ ਦਾ ਕੀ ਨਾਂ ਕਿਸ ਬੰਦੇ ਦਾ ਕੀ ਪਛਾਣ ਆ ਕੋ ਪਤਾ ਨਹੀਂ ਲੱਗਣ ਡਿਆ ਆ ਕਸੂੜੀ ਮੁੱਕਦੀ ਹੈ ਤੇ ਕਮੇਟੀ ਕੱਢਣਾ ਫਿਰ ਤੁਹਾਨੂੰ ਕਮੇਟੀ ਤੁਹਾਡੇ ਘਰ ਦੇ ਕੇ ਆਵਾਂਗੇ ਜਨਾਬ ਤੁਹਾਡੀਆਂ ਕਸੂੜੀਆਂ ਨਾਲ ਮੇਰੀ ਕਮੇਟੀ ਦਾ ਕੀ ਤਾਲੁਕ ਹੈ ਓਏ ਅੰਮਾ ਕਮੇਟੀ ਕੱਢਾਂਗੇ ਤੁਹਾਨੂੰ ਜਾ ਕੇ ਤੁਹਾਨੂੰ ਸਮਝ ਨਹੀਂ ਆਉਂਦੀ ਗੱਲ ਓਏ ਇੰਨੇ ਕਾਹਦੇ ਪੈਸੇ ਚਾਹੀਦੇ ਨੇ ਤੂੰ ਕਿਹੜਾ ਫਲਾਸ ਪਾਉਣੀ ਜਾ ਗਈ ਸਾਨੂੰ ਤੇ ਕੋਈ ਗੱਲਾਂ ਨਾ ਕਰ ਮੈਂ ਤੈਨੂੰ ਵੇਖਿਆ ਪੁਰਾਣੀਆਂ ਫਿਲਮਾਂ ਦੇ ਸ਼ੂ ਮੰਦਰ ਫਿਲਮ ਵੇਖੀ ਹੋਣਾ ਹਾਂ ਤੁਰੇ ਨਸੀਬ ਮੇਰੇ ਸਮਝਿਆ ਕਰੋ ਨਾ ਸਾਰੇ ਬੰਦੇ ਬੈਠੇ ਆਰਾਮ ਨਾਲ ਮੇਰੇ ਨਾਲ ਗੱਲ ਕਰਿਆ ਕਰ ਭਰਾ ਮੈਂ ਤੈਨੂੰ ਦੱਸਾਂ ਐਡੇ ਲਗਾ ਕੇ ਭਰਾ ਨਾ ਕਹੋ ਤੇ ਇਧਰੋਂ ਸੁਣਦਾ ਹੀ ਨਹੀਂ ਮੈਨੂੰ ਸੁਣਦਾ ਨਹੀਂ ਤੇ ਮੈਂ ਸੁਣਾਣ ਜਾਣਨੀ ਆ ਉਹਨੂੰ ਭਰਾ ਦਾ ਜਵਾਨੀ ਚ ਅਸਰ ਨਹੀਂ ਹੋਇਆ ਇਹ ਸੁਣੇ ਕੀ ਕਹਿੰਦਾ ਉਹ ਦਫਾ ਆ ਬਾਬਾ ਤੁਸੀਂ ਸਾਡਾ ਕੁੱਤਾ ਰਗੜ ਗਏ ਹੋ ਨਾ ਕੁੱਤਾ ਸੀ ਕਿ ਬੂਟੀ ਸੀ ਓਏ ਸਾਡੀ ਮੈਡਮ ਉਹਦੀ ਵੀ ਆ ਗਏ ਨੇ ਨਾਜ਼ਮ ਸਾਹਿਬ ਨਾਲ ਆ ਗਏ ਨਹੀਂ ਮੈਡਮ ਲਈ ਫਿਰ ਮੈਡਮ ਵੀ ਆ ਜਾਵਾਂਗਾ ਨਹੀਂ ਨਾਜ਼ਮ ਸਾਹਿਬ ਇਹ ਵੱਲੋਂ ਜਿਹਨੂੰ ਮੇਰਾ ਕੁੱਤਾ ਖਿੰਡੇ ਓ ਆਈ ਨੂੰ ਦੇ ਤੜਾਉਣ ਵਾਲੀ ਹਾਂਜੀ ਹਾਂਜੀ ਉਹ ਨਹੀਂ ਜੀ ਬੋਲ ਰਿਹਾ ਜੀ ਬੋਲ ਰਿਹਾ ਲਿਆਕਤ ਨਾਜ਼ਮ ਕੀ ਹਾਲ ਹੈ ਮਲਕ ਸਾਹਿਬ ਇਹ ਬੜੇ ਅਰਸੇ ਬਾਅਦ ਫੋਨ ਕੀਤਾ ਜੇ ਹੁਕਮ ਕਰੋ ਕੀ ਕੰਮ ਹੈ ਹੈਂ ਖੁਸਰੇ ਚਾਹੀਦੇ ਨੇ ਉਹ ਜਨਾਬ ਤੁਹਾਨੂੰ ਕਿੱਥੇ ਲੋੜ ਪੈ ਗਈ ਹੈ ਤੁਹਾਡੇ ਤੇ ਆਪਣੇ ਮੁੰਡੇ ਚੰਗਾ ਭਲਾ ਨੱਚ ਲੈਂਦੇ ਨੇ ਅੱਛਾ ਬੱਚੇ ਦੀ ਸਾਲਗਿਰਾ ਰੱਖੀ ਹੈ ਮੈਂ ਖੁਸਰੇ ਨੂੰ ਕਹਿ ਦੇਗਾ ਲੇਕਿਨ ਮੇਰੀ ਮੰਨਣੀ ਕੋਈ ਨਹੀਂ ਜੀ ਉਹਨਾਂ ਨੇ 8 ਤੋਂ 9 ਵਜੇ ਤੱਕ ਤੁਹਾਡੇ ਘਰ ਨੱਚਣਗੇ ਫਿਰ ਉਹਨਾਂ ਨੇ ਖਰਾਬ ਦੇ ਉੱਤੇ ਕੰਮ ਵੀ ਕਰਨਾ ਹਾਂਜੀ ਪਹੁੰਚ ਜਾਣਗੇ ਨਾਜ਼ਮ ਸਾਹਿਬ ਖੁਸਰੇ ਚਾਹੀਦੇ ਨੇ ਹਾਂਜੀ ਬਾਬਾ ਕੱਪੜੇ ਪਾ ਲੈ ਲਓ ਕਿ ਗੱਲ ਕਰਨੀ ਹੈ ਛੋਟੀ ਕਿਉਂਕਿ ਮੇਰੀ ਰੇੜੀ ਉੱਤੇ ਬੰਦਾ ਖੁੱਲ ਨਹੀਂ ਜੇ ਨਾਜ਼ਮ ਸਾਹਿਬ ਤੁਸੀਂ ਰੇੜੀ ਤੇ ਕਿੰਨੂ ਵੇਚਦੇ ਹੋ ਕਿੰਨੂ ਹੀ ਵੇਖਦੇ ਹੋ ਰੇੜੀ ਤੇ ਕੰਪਿਊਟਰ ਵੇਖਦੇ ਨੇ ਉਹ ਕੁੱਤੇ ਕੀ ਬਾਤ ਕਰ ਰਹੇ ਹੋ ਆਪ ਨੂੰ ਕੀ ਹੋ ਗਿਆ ਇਹ ਕੁੱਤੇ ਦੀ ਗੱਲ ਹੋ ਜਾਂਦੀ 1 ਮਿੰਟ ਫੋਨ ਆ ਗਿਆ ਹਾਂਜੀ ਬੋਲ ਰਹੇ ਜੀ ਲਿਆਕਤ ਨਾਜ਼ਮ ਹਾਂਜੀ ਹਾਂਜੀ ਕੀ ਹਾਲ ਹੈ ਸੇਠ ਕਾਸਮ ਸਾਹਿਬ ਹਾਂਜੀ ਸਦਕਾ ਦੇਣਾ ਆਉਣਾ ਮੈਂ ਇੱਥੋਂ ਫਾਰਗ ਹੋ ਕੇ ਆ ਵੇਖਣਾ ਕਿਸੇ ਹੋਰ ਨੂੰ ਨਾ ਦੇ ਦੇਣਾ ਮੈਂ ਤੇ ਜਨਾਬ ਤੁਹਾਡੇ ਮਹੱਲੇ ਦਾ ਨਾਜ਼ਮ ਹਾਂ ਆ ਪਿਛਲੇ ਮੰਗਲ ਤੁਸੀਂ ਮੇਰੇ ਨਾਲ ਜ਼ਿਆਦਤੀ ਕੀਤੀ ਸੀ ਸ੍ਰੀ ਕੌਂਸਲਰ ਨੂੰ ਦੇ ਦਿੱਤੀ ਜੇ ਉਹ ਜਨਾਬ ਉਹਦੇ ਤੇ ਪਾਨਾ ਸਿਗਟਾਂ ਦਾ ਖੋਖਾ ਵੀ ਚੱਲਦਾ ਹੈ ਮੇਰਾ ਤੇ ਜ਼ਰੀਆ ਮਾਸ਼ ਹੀ ਇਹ ਆ
हाँ जी हाँ जी मैंने पता लगा तो भरा फौत हो गया हूँ वो कपड़े भी मैनू देने जे आ ना एक ही सी साबण भी मैं ले लगा वह आना मैं फोन आ गया हां जी की कह रहे हो गटर फिर बंद हो गए और जनाब मेरे को बांस टूट गया सी हूँ मैं आना सरिया लैके खोल दे देखो जनाब गाला जो ना कटो असी थोड़ा गारा कड़ने तुसी सानू गाला कटन दे बहुत ज्यादती वाली आने खोल देने जनाब हाँ बाबा मैडम का कुत्ता ने मल्ले तला लीते लड़ाई झंडा बुरी गल है ਸਾਰਾ ਮੱਲਾ ਗਵਾ ਪੁੱਤਰ ਮੈਂ ਕਦੇ ਕਿਸੇ ਨਾਲ ਲੜਿਆ ਆਹ ਬੱਚੀ ਜਦੋਂ ਵੀ ਸਾਡੇ ਮੱਲੇ ਚ ਆਈ ਨਾ ਸਾਰੇ ਮੱਲੇ ਦਾ ਸਕੂਨ ਇਹਨੇ ਬਰਬਾਦ ਕਰਦਾ ਆ ਬਾਬਾ ਮੇਰੀ ਮੈਡਮ ਦਾ ਸਾਹਿਬ ਕੇ ਗੱਲ ਕੀਤੀ ਨਾ ਨਾਜ਼ਮ ਸਾਹਿਬ ਨੇ ਤੁਹਾਨੂੰ ਕਸੁੰਨ ਫੇਰਨੇ ਨੇ ਇੱਕ ਮਿੰਟ ਗੱਲ ਕਰੋ ਕੁੱਤੇ ਕੀ ਕੁੱਤੇ ਦੀ ਗੱਲ ਹੋਣ ਦੀ ਹੋਰ ਬੁੱਸ਼ ਦੀ ਗੱਲ ਹੋਣ ਦੀ ਹੈ ਇੱਕ ਮਿੰਟ ਫੋਨ ਆ ਗਿਆ ਫੋਨ ਬਾਰ ਬਾਰ ਆਉਂਦਾ ਭਾਬੀ ਵਾਲਾ ਲੈ ਆਇਓ ਮੈਨੂੰ ਡਾਂਗਾ ਮਾਰਨ ਲੱਗ ਪਿਆ ਕਹਿੰਦਾ ਤੂੰ ਮੇਰੀ ਕੁੱਟੀ ਫੜਵਾਉਣੀ
ਚੁੱਪ ਕਰਕੇ ਨਿਕਲ ਚੱਲੀਏ। ਜਿਹੜਾ ਕੰਮ ਕਰਦਾ ਵਿਚਾਰੇ ਨੂੰ ਘਾਟਾ ਪੈ ਜਾਂਦਾ। ਇਹਨੇ ਜਾਲੀ ਨੋਟਾਂ ਦੀ ਮਸ਼ੀਨ ਲਈ ਫੜਿਆ ਗਿਆ, 1500 ਦਾ ਨੋਟ ਬਣਾ ਬੈਠਾ। ਉਹ 1500 ਦਾ ਨੋਟ ਲੈ ਕੇ ਕਿਸ਼ੇਕ ਦੀ ਦੁਕਾਨ 'ਤੇ ਗਿਆ, ਕਹਿੰਦੇ ਜੀ ਇਹਦੀ ਭਾਨ ਦੇ ਦਿਓ। ਉਹਨੇ 750 ਵਾਲੇ ਨੂੰ ਦੋ ਦੇ ਦਿੱਤੇ। ਮੈਂ ਕਿਸ਼ੇਕ ਸਾਹਿਬ ਵੱਲ ਗਿਆ, ਉਹ ਆਪਣੇ ਬੱਚੇ ਨੂੰ ਮਾਰਨ ਡਿਆ ਸਰ। ਮੈਂ ਕਿਹਾ ਕਿਉਂ ਮਾਰਨ ਡਿਆ? ਕਹਿੰਦੇ ਨੇ ਕਹਿੰਦਾ ਬਾਥਰੂਮ ਜਾਣਾ। ਮੈਂ ਕਿਹਾ ਜਾਣ ਦਿਓ। ਕਹਿੰਦੇ ਐਵੇਂ ਜਾਣ ਦਿਓ, ਫਿਰ ਭੁੱਖ ਲੱਗ ਜਾਣੀ। ਇੱਕ ਬੰਦੇ ਗਲਾਂ ਨੂੰ ਮਾਰ ਪਈ, ਉਹ ਵਿਚਾਰੇ ਦੀ ਬਾਹ ਵੱਡੀ ਸੀ, ਉਹਨੂੰ ਕਹਿੰਦਾ ਢੋਲਕੀ ਵਜਾਉਣੀ ਸਿੱਖ ਲੈ। ਉਹਨੇ ਥੱਲੇ ਬਾਹ ਵੱਜ ਗਿਆ, ਇੱਕ ਬਾਹ ਕਿਵੇਂ ਵੱਜਦੀ ਹੈ ਬਾਬਾ? ਇਹਨੂੰ ਮੈਂ ਕਰਿਆਨੇ ਦੀ ਦੁਕਾਨ ਪਾ ਕੇ ਦਿੱਤੀ, ਗਾਹ ਘਰਾਂ ਲੜ ਪਿਆ। ਇੱਕ ਬੱਚਾ ਕਹਿੰਦਾ ਹੱਥ ਧੋਣ ਵਾਲਾ ਸਾਬਣ ਆਇਆ, ਕਹਿੰਦਾ ਹੈ। ਉਹ ਕਹਿੰਦਾ ਹੱਥ ਧੋ ਕੇ 1/2 ਕਿਲੋ ਚੀਨੀ ਦੇ ਦੇ। ਉਹਦੇ ਹੱਥੀ ਪੈ ਗਿਆ ਮਾਰਿਆ। ਦੇ ਲੜਨ ਲਈ ਕਿਹੜੀ ਗੱਲ ਹੈ? ਆਪ ਬਾਬਾ ਪੀਸੀਓ ਵਿਚਾਰੇ ਨੇ ਪਾਇਆ, ਪੀਸੀਓ ਵੀ ਨਹੀਂ ਚੱਲਿਆ। ਹੁਣ 5 ਰੁਪਏ ਲੈ ਕੇ ਮੂੰਹ ਨਾਲ ਸੁਨੇਹਾ ਦੇਣ ਜਾਂਦਾ ਜੀ। ਨਹੀਂ ਹੈ ਵੈਸੇ ਚੰਗਾ, ਦਿਲ ਦਾ ਬੜਾ ਚੰਗਾ ਮੁੰਡਾ ਹੈ। ਪਰਸੋਂ ਬਿੱਲੀ ਨੇ ਬੱਚੇ ਦਿੱਤੇ, ਕੁੱਟਣ ਵਾਲੀ ਮਾਈ ਲੈ ਆਇਆ ਜਾ ਕੇ। ਚਲੋ ਮੈਂ ਤਾਂ ਦਿਲ ਦਾ ਚੰਗਾ, ਕੁੱਟਣ ਵਾਲੀ ਮਾਈ ਲੈਣ ਚੱਲਿਆ। ਤੂੰ ਤੇ ਏਡਾ ਜ਼ਾਲਮ ਹੈ ਬਾਬਾ, ਇਹ ਆਪਣੀ ਬੁੱਢੀ ਦੀ ਪਨੀਰੀ ਵੀ ਖਾ ਜਾਂਦਾ ਰਿਹਾ। ਸੜਕ ਤੋਂ ਸ਼ੀਸ਼ਾ ਲੱਭਾ, ਵਿੱਚ ਮੂੰਹ ਵੇਖ ਕੇ ਕਹਿੰਦਾ ਅੱਛਾ ਤੁਹਾਡਾ। ਦੇਖੋ ਨਾ ਜੀ, ਹੱਥ ਹੁੰਦੀ ਹੈ ਕਿਸੇ ਗੱਲ ਦੀ ਵੀ, ਉਹਦੀ ਹੱਥ ਹੁੰਦੀ ਹੈ ਨਾ। ਬੜੀ ਦਹਿਸ਼ਤ ਹੈ ਸੱਚ ਸ਼ਾਨ ਵਾਸਤੇ, ਬੜੀ ਦਹਿਸ਼ਤ ਹੈ, ਯਕੀਨ ਕਰੋ ਵਿੱਚ। ਅੱਛਾ ਮੈਂ ਆ ਚੇਲ ਵੇਖਣੇ ਜੀ ਕਰਕੇ ਸੁਨਹਿਰੇ ਦੁਕਾਨ ਤੇ ਗਏ, ਜੀਪ ਦੀਆਂ ਬ੍ਰੇਕਾਂ ਮਾਰੀਆਂ ਮੈਂ, ਉੱਥੋਂ ਮੈਂ ਜੀਪ 'ਚ ਬੈਠੇ। ਮੈਂ ਕਿਹਾ ਚੇਨ ਬਣਾ ਇੱਕ, ਕਹਿੰਦਾ ਕਿਹਦੇ ਵਾਸਤੇ? ਮੈਂ ਕਿਹਾ ਅੱਲਾ ਵਾਸਤੇ। ਉੱਥੇ ਬਣਾਈ ਇੱਕ ਮਿੰਟ ਲਾ ਲਓ, ਉੱਥੇ ਬਣਾਈ ਇੰਨੀ ਦਹਿਸ਼ਤ ਮੇਰੀ। ਤੁਹਾਨੂੰ ਕੀ ਪਤਾ ਮੇਰੇ ਕਾਰਨਾਂ ਦੇ? ਮੈਂ ਲੱਭ ਲੂੰਗਾ ਉਹਨੂੰ। ਮੈਂ ਤਾਂ ਪਿਛਲੇ ਦਿਨ ਪੁਲਿਸ ਮੁਕਾਬਲਾ ਹੋਇਆ, ਮੇਰਾ ਸਾਈਕਲ ਵਾਲੇ ਨਾਲ ਪੁਲਿਸ ਮੁਕਾਬਲਾ ਹੋਇਆ। ਸਾਈਕਲ ਵਾਲੇ ਨਾਲ? ਯਕੀਨ ਕਰੋ, ਸਾਈਕਲ ਵਾਲੇ ਦਾ ਇਸ਼ਾਰਾ ਕੱਟਿਆ ਬਸ। ਮੈਂ ਪਿਓ ਦੇ ਪੁੱਤ ਨੇ ਉਹਦੇ ਪਿੱਛੇ ਜੀਪ ਲਾ ਲਈ। 3 ਘੰਟੇ ਮੁਕਾਬਲਾ ਚੱਲ ਗਿਆ ਉਹਦਾ। ਉਹ ਕਦੀ ਸਾਈਕਲ ਗਲੀ 'ਚ ਵੜ ਜਾਏ, ਕਦੀ ਰੇੜੀ ਤੇ ਖਲੋ ਜਾਏ, ਕਦੀ ਪਾਣੀ ਪੀਣ ਲੱਗ ਪਵੇ, ਕਦੀ ਸਾਹ ਲੈਣ ਲੱਗ ਪਵੇ। ਮੈਂ ਉਹਦਾ ਪਿੱਛਾ ਵੀ ਨਹੀਂ ਛੱਡਿਆ। ਅਖੀਰ ਉਹ ਰਾਵੀ ਦੇ ਬੰਨ ਤੇ ਜਾ ਕੇ ਉਹਦੇ ਦੋਵਾਂ ਪਹੀਆਂ ਦੀ ਹਵਾ ਕੱਢੀ ਆ, ਤੇ ਫਿਰ ਰੁਕਿਆ ਜਾ। ਮੇਰੀ ਦਹਿਸ਼ਤ ਮੈਂ ਤਾਂ ਮਹੱਲੇ ਚੋਂ ਲੰਘਦਾ ਨਹੀਂ ਸਾ। ਆਹ ਗਰੀਬਾਂ ਲੋਕਾਂ ਦੀਆਂ ਕੰਧਾਂ ਡਿੱਗ ਪੈਂਦੀਆਂ ਸੀ ਮੇਰੀ ਦਹਿਸ਼ਤ ਨਾਲ। ਮੈਂ ਫਿਰ ਉੱਤੋਂ ਦੀ ਜਾਂਦਾ ਰਿਹਾ। ਉੱਧਰ ਵੀ ਜੰਗਲ ਸੀ, ਸ਼ੇਰਾਂ ਹਾਥੀਆਂ ਰਲਾ ਪਾ ਪਾ ਕੇ ਜਾਂ ਇਹ ਰਹੇਗਾ ਜਾਂ ਇਹ ਰਹੇਗਾ। ਫਿਰ ਮੈਂ ਕਿਹਾ ਫੱਡਾ ਜ਼ਰੂਰ ਪਾਉਣਾ, ਅਸੀਂ ਇੱਧਰ ਸ਼ੇਰ, ਤੁਸੀਂ ਉੱਧਰ ਸ਼ੇਰ। ਤੁਹਾਨੂੰ ਬੀਵੀ ਕੱਢਦੀ ਗਾਲਾਂ, 3 ਸਾਲ ਹੋ ਗਏ ਬੀਵੀ ਲੜ ਕੇ ਗਈ। ਤੁਹਾਨੂੰ ਕੀ ਪਤਾ 3 ਸਾਲ ਦਾ ਅਰਸਾ ਬੜਾ ਅਰਸਾ ਹੁੰਦਾ। 3 ਗਰਮੀਆਂ ਆਉਂਦੀਆਂ, 3 ਸਰਦੀਆਂ ਆਉਂਦੀਆਂ, ਬਾਰਿਸ਼ਾਂ ਆਉਂਦੀਆਂ, ਬਾਰਿਸ਼ਾਂ ਜਦੋਂ ਬਾਰਿਸ਼ਾਂ ਆਉਂਦੀਆਂ ਸੀ, ਮੈਂ ਆਪਣੀ ਬੀਵੀ ਨੂੰ ਗਾਣਾ ਸੁਣਾਉਣਾ ਸਭ। ਇਹ ਮੌਸਮ ਏ ਮਸਤ ਨਜ਼ਾਰੇ, ਪਿਆਰ ਕਰੋ ਤੋ ਇਨਸੇ ਕਰੋ, ਲਗਤੇ ਹੈ ਯੇ ਪਿਆਰੇ ਪਿਆਰੇ, ਪਿਆਰ ਕਰੋ ਤੋ ਇਨਸੇ ਕਰੋ। ਬੜਾ ਅਰਸਾ ਹੁੰਦਾ, ਤੁਹਾਨੂੰ ਕੀ ਦੱਸਾਂ ਜੀ। ਹਾਲੇ ਤੇ ਮੈਂ ਤੁਹਾਨੂੰ ਈਦਾਂ ਸ਼ਬਰਾਤਾਂ ਮੇਲੇ ਨਹੀਂ ਗਾਏ ਹਾਲੀ। ਜੀ ਉਹਨਾਂ ਦਾ ਮਸਲਾ ਹੈ। ਹਾਂ ਜੀ ਜੀ, ਉਹਨਾਂ ਦੇ
ਏਸੀ ਵਾਲੀ ਕਿ ਸਾਦੀ? ਜਮਾ ਕਰਾ ਕੇ ਗਿਆ ਕੀ ਸੁੱਤੇ ਸੀ? ਗੱਲ ਸੁਣੋ ਭਾਈ, ਕੱਟੇ ਪੀਪੇ ਲੈਣ ਆਇਆ ਮੈਂ ਤੈਨੂੰ ਦੱਸਾਂ ਸਾਡਾ ਕੁੱਤਾ ਲੱਭ ਕੇ ਦਿਆ ਬੰਦ ਛੋੜੋ ਜਾਂ ਕਿ ਨਾਮ ਸੁੱਖੂ ਲਾ ਕੇ ਲਿਖਰਾ ਨਾਦਮ ਸਾਹਿਬ ਦੀ ਮੱਲੇ ਚ ਛੱਤ ਡਿੱਗੀ ਥੱਲੇ ਸਮਾਨ ਕੱਢਣ ਡਏ ਉਹ ਜਨਾਬ ਅਲੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇੱਕ ਮੁਰਗੀ ਨਹੀਂ ਲੱਭਣ ਡਈ ਹਾਂਜੀ ਹਾਂਜੀ ਉਹ ਤੁਹਾਡੇ ਪੈਰ ਥੱਲੇ ਆ ਗਈ ਹੋਣੀ ਸਰ ਹਾਂ ਨਹੀਂ ਨਹੀਂ ਬਣਦੀ ਏ ਬਣਦੀ ਏ ਕਿਉਂ ਨਹੀਂ ਦੇਗ ਪਕਾਉਣੀ ਉਹਨਾਂ ਨੂੰ ਪਕਾ ਦਿੰਦਾ ਛੱਤ ਲੋਕਾਂ ਦੀ ਗੱਲ ਸੁਣ ਲਈ ਲੋਕਾਂ ਦੀ
ਹੁਸਨ ਕਿਆ ਤਾਰੀਫ ਹੁਸਨ ਕੀ ਕਿਸੇ ਸ਼ਾਇਰ ਨੇ ਲਿਖਾ ਕਿਹਾ ਕਹਿੰਦਾ ਏ ਪੱਖਾ ਚੱਲਦਾ ਹਵਾ ਦਿੰਦਾ ਹਵਾ ਨਹੀਂ ਦਿੰਦਾ ਜੇ ਬੰਦਾ ਪਰ ਲਾ ਦਿੰਦਾ ਮੇਰੇ ਸ਼ੇਰ ਦੇ ਤਵਾਨ ਨਹੀਂ ਪੱਖਾ ਚੱਲਦਾ ਹਵਾ ਦਿੰਦਾ ਨਹੀਂ ਚੱਲਦਾ ਨਹੀਂ ਦਿੰਦਾ ਹਵਾਏ ਰਕਸ ਕਰਦੀ ਹੈ ਅਦਾਏ ਮਸਤ ਕਰਦੀ ਹੈ ਬੜੀ ਗੱਲ ਹਜ਼ਰਾ ਗੌਰ ਕਰ ਪੁੱਤਰ ਓਏ ਗੌਰ ਕਰਨੇ ਆ ਮੈਂ ਹਵਾਏ ਰਕਸ ਕਰਦੀ ਹੈ ਅਦਾਏ ਮਸਤ ਕਰਦੀ ਹੈ ਬਗੈਰ ਚੀਰੇ ਆਪਰੇਸ਼ਨ ਨਾਸਰ ਕਲੀਨਿਕ ਨਾਸਰ ਕਲੀਨਿਕ ਗੁਲਾਬੀ ਕੱਪੜੇ ਗੁਲਾਬੀ ਮੇਕਅਪ ਗੁਲਾਬੀ ਜੁੱਤੀ ਆਹ ਖਲੋਤੀ ਚੰਗਣਾ ਦੀ ਕੁੱਤੀ ਹੋਰ ਗੱਲਾਂ ਦੀਆਂ ਗੱਲਾਂ ਤੁਸੀਂ ਆਪਣੀ ਕੁੱਤੀ ਖੂਬ ਪਛਾਣੀ ਮੈਂ ਉਸਕੇ ਪਿੱਛੇ ਤਬਾਹ ਹੋ ਗਿਆ ਫਿਰ ਛੱਡੋ ਮੇਰਾ ਆਪਣਾ ਮਸਲਾ ਕਰ ਲਿਆ ਮੇਰਾ ਆਪਣਾ ਮਸਲਾ ਨੇ ਤੇਰੇ ਤਬਾਹ ਹੋਣ ਨਾਲ ਚਾਰ ਕਾਰ ਹੋਰ ਫੜੇ ਨੇ ਉਹ ਵੀ ਠੀਕ ਕਰਨੇ ਨੇ ਮਸ਼ਹੂਰ ਏ ਡੱਡੂ ਕਦੇ ਇਕੱਠੇ ਨੀ ਹੁੰਦੇ ਬਾਬਾ
ਸਾਡਾ ਦੁੱਧਾ ਪੀਤਾ ਹੀ ਨਾ, ਤੇਰੀ ਮੈਂ ਦਾਊਦ ਕਰਨੀ। ਆ ਬਸ ਦੁਆ ਕਰ ਮੇਰਾ ਜ਼ਹਿਰ ਸਸਤਾ ਹੋ ਜਾਏ। ਨਿਕਲ ਜਾ ਤੂੰ, ਇਹ ਗੱਲ ਤੇ ਸਫੈਦੀਆਂ ਕਰਨ ਵਾਲੇ ਨਿਕਲ ਜਾ। ਆ ਜਾ ਚਲੀ ਓਏ ਇੱਥੇ ਬਾਬਾ। ਤੋਬਾ, ਕਿਸ ਮੁਸੀਬਤ ਚ ਫਸ ਗਈਆਂ ਮੈਂ? ਇਧਰ ਉੱਤੇ ਆ ਜਾ। ਮੈਂ ਕਿਹਾ ਪੁੱਤਰ ਸਮਾਰਟ ਹੋਣਾ ਹੀ। ਕਿਸ ਤਰ੍ਹਾਂ? ਅਸਵੇਰ ਸਾਰੇ ਮੱਝਾਂ ਨਿਕਲਦੀਆਂ, ਨਾਲ ਨਿਕਲ ਜਾ। ਬਹੁਤ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਹੈ। ਜਦੋਂ ਦੀ ਤੂੰ ਇੱਥੇ ਲੁਕੀ ਹੈ, ਸਾਡਾ ਵਿਆਹ ਹੋਇਆ ਹੁੰਦਾ, ਸਾਡਾ ਸਭ ਤੋਂ ਨਿੱਕਾ ਮੁੰਡਾ 11ਵੀਂ ਚ ਹੋਣਾ ਸੀ। ਚੌਧਰੀ ਸਾਹਿਬ ਅੱਗੇ ਪਿੱਛੇ ਹੋ ਜਾਓ, ਪਰ ਉਹ ਬਲਬ ਗਾਲਾ ਕੱਢਣ ਦੇ ਆ। ਮੇਰਾ ਗੱਲ ਚੌਧਰੀ ਨੂੰ ਸਮਝ ਆਈ ਜੀ? ਤੁਸੀਂ ਨੂੰ ਕੀਤੀ ਹੈ ਬਦਤਮੀਜ਼ੀ ਤੇ ਮੈਂ ਉਹਨਾਂ ਦਾ ਹੋ ਗਿਆ ਕਾਇਲ। ਕਨੇਰੀਆਂ ਚੂਸ ਕੇ ਸੁੱਟੀਆਂ ਨੇ, ਖਾਈ ਕਰਨ ਮੈਂ ਕਾਇਲ ਹੋ ਗਿਆ। ਇਹ ਖੁਰਾਕ ਤੇ ਹਮੇਸ਼ਾ ਅੱਛੀ ਖਾਂਦੀ ਹੈ। ਕੱਲ ਮੈਂ ਦੇਖਿਆ ਇੱਕ ਬੰਦੇ ਦੇ ਨਾਲ ਬਹਿ ਕੇ ਸੰਘਾੜੇ ਖਾਣ ਦੇ, ਸੰਘਾੜੇ ਛਿਲ ਛਿਲ ਕੇ ਗਰੀਆ ਉਹਨੂੰ ਦੇਈ ਜਾਣ, ਛਿਲਣਾ ਆਪਣੀ ਤਾਈ ਦੇ। ਇੱਥੇ ਸ਼ਾਹ ਕੌਣੀ ਆ ਤੁਹਾਡੇ ਕੋਲ? ਤੁਸੀਂ ਐਸ ਉਹ ਤੇ ਚੁੱਕ ਛੱਡੀਆਂ ਹਨ ਸਾਰੀਆਂ। ਚੌਰੀ ਸਾਹਿਬ ਤੁਹਾਡੀ ਮਿਹਰਬਾਨੀ, ਇਹਨੂੰ ਭੈਣ ਬਣਾ ਲਵੋ, ਨਾਲ ਮੇਰਾ ਮਸਲਾ ਵੀ ਹੱਲ ਹੋ ਜਾਏਗਾ। ਤੁਹਾਡੀ ਬੜੀ ਮਿਹਰਬਾਨੀ, ਮੈਂ ਤੁਹਾਨੂੰ ਨਵੀਂ ਕੜੇ ਵਾਲੀ ਬੌਕਰ ਲੈ ਕੇ ਦਿਆਂਗਾ।
ਇੱਥੇ ਚੋਰ ਕੀ ਹਾਂ ਨਾ ਸੋਣੀਏ ਤੈਨੂੰ ਲੱਭ ਲੱਭ ਕੇ ਤੇ ਭਾਵਾ ਗਿਆ ਭਾਈ ਜਾਨ ਮੈਂ ਆਪ ਸੇ ਬਹੁਤ ਸ਼ਰਮਿੰਦਾ ਹੂੰ ਇੱਥੋਂ ਕੋ ਗੱਲ ਹੋ ਗਈ ਆ ਮੰਗਣੀ ਹੋਈ ਹੈ ਬਸ ਤੂੰ ਸ਼ਾਇਦ ਮੇਰੀ ਹੋਟਲ ਬੀਬੀ ਨੂੰ ਜਾਣਦਾ ਹੋਵੇ
ਸਾਰੇ ਭੇਤ ਖੁੱਲ੍ਹ ਗਏ ਨੇ ਨਾ, ਜਿਹੜਾ ਜਿਹੜਾ ਜਿਹਦੇ ਨਾਲ ਹੈਗਾ ਆਪਣਾ ਜੋੜਾ ਆਪੇ ਹੀ ਬਣਾ ਲਾ ਜਿਓ।